XUV WU8 Bolero वादू गड़ियां ही गड़ियां ही हैं भैया, जेड़ी मर्जी लो, जेड़ी चंगी लगती लो। अ क्रूज खड़ी है, ओ अपनी अल्टो अगे खड़ी है, हाँ पोलो खड़ी है, स्विफ्ट खड़ी है। हेल्प कराने लग पाया छोटा, और थोड़े टाइम तक इन्हें भी पूरी हेल्प, बड़ा भी पूरा मेहनत नाल वाजता है। माड़ा मोटा जी मार गया फिर उनके नाल, उनकी लुकिंग वाइज मतलब कि लिश्क नहीं बनती। घट तो घट दो बार मारो कपड़ा मारना था गड्डी दे, घट तो घट दो बार पूरा इधर देखो चंगी तरह नप नप के। जी सत श्रीकाल दोस्तों, अज आप एक नवा ब्लॉग बनाउन लगे हैं। उस तो पहला तुसी मेरे चैनल सबसक्राइब लाइक ते कमेंट जरूर करो ताकि असी तुहानू होर ब्लॉग वीडियो दिखा सकीए, कोई नॉलेज दे सकीए। तुसी साडे चैनल सबसक्राइब लाइक ते कमेंट जरूर करिया करो। तो अज बड़ा इंट्रस्टड ब्लॉग है, तुसी शुरू तो लैके एंड तक सारा देखना, शेयर भी करना ते लाइक भी करना। तो तुहानू अज वक वक गड्डियां विकाऊ दिखावांगा क्योंकि अज आप चलने मोगा मंडी। मोगा मंडी च काफ़ी गड्डियां विकाऊ हुंदियां, जो भी तुहानू नॉलेज वधूगी तुहानू सारियां गड्डियां दिखाऊंगा। तो उस तो पहले आप गड्डी हले तैयार करनी अपनी, तो देखते हैं मतलब किड़ी लैके जानी, स्विफ्ट लैके चलीए जां अल्टो लैके चलीए। उस तो पहले जो आप रेडी होना है तो तुसी सारा ब्लॉग देखना है। तो अगे देखो तुसी अपना सैकल, बहुत टाइम हो गया अपना कभी इनू चलाया नहीं, कट्टे ना भरिया पैदल, देखो कट्टा ही कट्टा। ये शब्दा ट्रैक्टर कार खड़िया अपन तिने वेचन वाली हूँ, इन्हों कि लैके चलीए एक दो तीन। वैसे तो मंडी च मंदा लगा तो मेरे हिसाब से आप अल्टो लै जाइए, सब तो बेस्ट अल्टो। तो नाले मंडी घूम के आने इनू हूँ धोने, आप लिबड़ी बड़ी पई तो देखते पे एक अपने शैड का भी अजे कोई खास प्रबंध नहीं, वह भी आप बना। तो लिबड़ी बड़ी पई इनू हूँ धोने वॉश कराने, फिर आप मंडी चलते हैं। उस तो पहले आप रोटी चट भी खाने, अजे टाइम काफ़ी पे अपने को। इस बार आप लाइया सी भिंडियां, तो भिंडियां कोई खास हुई नहीं आ, मतलब कि विरलियां जी हुई, देखो विरलियां जी हुई, दो तीन रहा बीजिया हो जाके हुई, उत्तों बारिश पै जाती जो बीजते आप। बाकी देखते हैं अरबी भी ऐतकी लाती, आप जिते जिसे नवी नवी हैगी इतने अरबी लाती आप। हूँ अपनी तैयारी है जान की, पहले आप गड्डी वॉश करा के आने, फिर उस तो बाद देखते हैं। तो मेरा तो इरादा स्विफ्ट भी लै चलीए एक, पर हूँ मैं हैगा कल्ला, बाकी देखते हैं किहड़ी गड्डी कदों आप लैके जानी। तो तुसीं टोटल वीडियो सारी देखना, चैनल सबसक्राइब लाइक कमेंट भी करना। हाँ जी आप घर तो निकल चुके हैं, हुण इहनूं आप गड्डी नूं वॉश कराउणा पहलां, उस तो बाद आपां अगली नैक्सट कार भी पावांगे। तुसी भी जदों भी गड्डी कोई मतलब कि वेचनी हो, जदों भी गड्डी वेचनी हो एक बार मंडी विच भी लाया करो, अपने मोके मंडी लगती तां पता उत्थे लाया करो, तो उत्थे मतलब कि काफ़ी गाहक आ जाते हैं। कई बार इदा भी होंगे कि डीलर भी तुहाडी गड्डी रख लैंदा कि एमरजेंसी पैसे लोड़ हुंदी है, जां घर च आपां नूं पता नहीं लगता आपां वेचनी गड्डी किन्नूं कहना है। तो सब तो बेस्ट है तुसी मोगा मंडी लाया करो, कितने भी लगती, मलोट लगती है, लुधियाना लगती, काफ़ी थां दी मंडियां लगदियां, तुसी उत्थे लै जा करो तां कि तुहाडी गड्डी सौखी ते आसान विक जूगी, जल्दी विक जांदी। लो जी ए हुंदी पई वॉश पुल्लर डिग ते नवी बना देनी, नवी अज तो विकूगी है। आउंदा पे इत्थे डिग तो आप घरे आ गए हैं, गड्डी नू मारती पॉलिश, एक मारी आप फार्मूला नहीं वैक्स पोल, सॉरी
ਵੈਕਸ ਪੁਲ ਮਾਰੀਏ, ਇਹ ਅੰਦਰ ਵੱਜਦੀ ਹੈ। ਇਹ ਗੱਡੀ ਦਾ ਖੜਾਵਾ ਲਿਸ਼ਕ ਵੇਖੋ ਤੁਸੀਂ ਹੁਣ ਪੂਰੀ। ਹਜੇ ਮੈਂ ਕੱਪੜਾ ਆਪਾਂ ਮਾਰਨਾ ਹੈ, ਉੱਪਰ ਲੱਗੇ ਹੋਏ ਹਾਂ ਅਤੇ ਇੱਕ ਪਾਲਸ਼ ਮਾਰਤੀ ਹੈ, ਇੱਕ ਰਹਿੰਦੀ ਹੈ। ਵੇਖੋ ਸਭ ਤੋਂ ਵਧੀਆ ਪਾਲਸ਼ ਹੁੰਦੀ ਜੀ ਫਾਰਮੂਲਾ ਆਹ ਪਈ, ਜਿਹੜੀ ਬੋਡੀ 'ਤੇ ਆਪਾਂ ਲੋਹੇ ਦੇ ਮਾਰਦੇ ਹਾਂ ਸਭ ਤੋਂ ਬੈਸਟ ਇਹ ਆ। ਅਤੇ ਅੰਦਰ ਮਾਰਨਾ ਅਤੇ ਵੈਕਸ ਪੁਲ, ਇਸ ਤੋਂ ਉੱਤੇ ਕੋਈ ਪਾਲਸ਼ ਨਹੀਂ ਅਜੇ ਤੱਕ ਆਈ। ਅਤੇ ਬਾਕੀ ਤੁਹਾਨੂੰ ਪਤਾ ਡਿੱਗਾ ਡੁੱਗਾ ਵਾਲੇ ਦੇਸੀ ਹੀ ਮਾਰੀ ਜਾਂਦੇ, ਉਹ ਹੋਰ ਹੀ ਹੋ ਜਾਂਦੀ ਬਾਅਦ 'ਚ ਜਿੱਥੇ ਜਿੱਥੇ ਉਹਨਾਂ ਮਾਰੀ ਹੁੰਦੀ ਹੈ। ਅਤੇ ਕੱਪੜਾ ਵੀ ਪੂਰਾ ਮਿਹਨਤ ਨਾਲ ਵੱਜਦਾ ਹੈ, ਇਹ ਦੇਖੋ ਮਾੜਾ ਮੋਟਾ ਜੇ ਮਾਰ ਗਏ ਫਿਰ ਉਹਦੇ ਨਾਲ ਉਹਦੀ ਲੁਕਿੰਗ ਵਾਈਜ਼ ਮਤਲਬ ਕਿ ਲਿਸ਼ਕ ਨਹੀਂ ਬਣਦੀ। ਘੱਟ ਤੋਂ ਘੱਟ ਦੋ ਵਾਰ ਮਾਰੋ ਕੱਪੜਾ ਮਾਰਨਾ ਤਾਂ ਗੱਡੀ 'ਤੇ, ਘੱਟ ਤੋਂ ਘੱਟ ਦੋ ਵਾਰ, ਫਿਰ ਐਂ ਪੂਰਾ ਇੱਧਰ ਵੇਖੋ ਚੰਗੀ ਤਰ੍ਹਾਂ ਨੱਪ ਨੱਪ ਕੇ ਦੇਖੋ। ਹੁਣ ਦੇਖਿਓ ਤੁਹਾਨੂੰ ਫੋਟੋਆਂ ਸ਼ੇਅਰ ਕਰਾਂਗੇ ਐਂਡ 'ਤੇ ਕਿ ਕਿੱਦਾਂ ਹੁੰਦੇ ਆ। ਉੱਧਰੋਂ ਆਪਾਂ ਲੇਟ ਵੀ ਬੜਾ ਹੋ ਗਏ ਹਾਂ, 10 ਦਾ ਟਾਈਮ ਹੋ ਗਿਆ ਅਤੇ ਘਰੋਂ ਸ਼ਬਦ ਵੀ ਆ ਗਿਆ ਕਹਿੰਦਾ ਰੋਟੀ ਖਾਣੀ ਹੈ, ਆ ਜਾਓ ਆ ਜਾਓ ਆ ਜਾਓ, ਲੁਕ ਗਿਆ ਜਾਣ ਕੇ ਲੁਕ ਗਿਆ ਭੱਜ ਗਿਆ। ਉਹ ਡੱਡੂ ਆ ਜਾ, ਵੇਖ ਡਿੱਗਣ ਲੱਗਾ, ਤੂੰ ਹੀ ਕਰਦਾ ਇੱਥੇ ਕੀ ਬਿਨਾ ਏ ਆਂਢ ਗੁਆਂਢ ਵੀ ਕਿ ਨਜ਼ਾਰੇ ਲੈਂਦਾ ਜਨਾਰੀ, ਆ ਜਾ ਜਾ ਥੱਲੇ ਡਿੱਗ ਪਏਗਾ, ਤੂੰ ਕਿੱਡਾ ਬਣਿਆ ਫਿਰਦਾ, ਚੱਲ ਆ ਜਾ ਕੰਮ ਕਰਾਉਣ ਵਾਲਾ। ਲਓ ਜੀ ਹੁਣ ਵੇਖੋ ਗੱਡੀ ਪਾਲਸ਼ ਪੁਲਸ਼ ਵੱਜ ਗਈ ਏ, ਵੇਖੋ ਇਹ ਆਪਾਂ ਜਾਂਦੇ ਪਏ ਹਾਂ ਇਸ ਟਾਈਮ ਲੁਹਾਰੇ ਪਹੁੰਚ ਗਏ ਹਾਂ। ਆਪਣੇ ਪਿੰਡ ਤੋਂ ਹੈਗਾ ਮਤਲਬ ਕਿ ਮੋਗਾ 11-12 ਕਿਲੋਮੀਟਰ, ਅਤੇ ਆਪਾਂ ਪਹੁੰਚ ਚੱਲੇ ਹਾਂ ਮੋਗਾ ਮੰਡੀ। ਅਤੇ ਤੁਹਾਨੂੰ ਦਿਖਾਵਾਂਗੇ ਕਾਫੀ ਗੱਡੀਆਂ ਉੱਥੇ ਹੁੰਦੀਆਂ, ਬਹੁਤ ਗੱਡੀਆਂ ਗੱਡੀਆਂ ਹੁੰਦੀਆਂ, ਜਿੰਨੀਆਂ ਮਰਜ਼ੀ ਜਿਹੋ ਜਿਹੀ ਮਰਜ਼ੀ ਚੋਇਸ ਲੈ ਲਓ, 50,000 ਦੀ ਲੈ ਲਓ, 50 ਲੱਖ ਦੀ ਲੈ ਲਓ, ਜਿਹੋ ਜਿਹੀ ਤੁਹਾਡੀ ਚੋਇਸ ਹੈ ਉਹੋ ਜਿਹੀ ਉੱਥੋਂ ਗੱਡੀ ਮਿਲ ਜਾਂਦੀ ਹੈ। ਅਤੇ ਤੁਸੀਂ ਬਲੌਗ ਸਾਰਾ ਵੇਖਣਾ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਚੰਗਾ ਰਿਸਪੋਂਸ ਮਿਲ ਜਾਂਦਾ, ਕਿ ਮਤਲਬ ਕਿ ਫਿਰ ਮਜ਼ਾ ਜਿਹਾ ਆਉਂਦਾ ਰਹਿੰਦਾ ਵੀਡੀਓ ਬਣਾਉਣ ਦਾ, ਨਵਾਂ ਜ਼ੋਰ ਜਿਹਾ ਭਰਦਾ। ਇਹ ਲੁਹਾਰੇ ਆ ਗਿਆ ਬਾਬਾ ਜੀ ਦੀ ਜਗ੍ਹਾ ਲੁਹਾਰੇ ਵਾਲਿਆਂ ਦੀ, ਅਤੇ ਹੁਣ ਲੁਹਾਰਾ ਕ੍ਰੋਸ ਕਰਕੇ ਫਿਰ ਸਿੱਧਾ ਮੋਗਾ ਹੀ ਆਉਣਾ, ਕਿਉਂਕਿ ਦੋ ਹੀ ਪਿੰਡ ਆਉਂਦੇ ਰਾਹ 'ਚ, ਇੱਕ 3 ਆਉਂਦੇ ਆ, ਇੱਕ ਗਗੜਾ ਜਨੇਰ ਅਤੇ ਲੁਹਾਰਾ, ਉਸ ਤੋਂ ਬਾਅਦ ਆਪਣਾ ਪਿੰਡ ਆ ਜਾਂਦਾ। ਇੱਕ ਹੋਰ ਸ਼ੇਅਰ ਗੱਲ ਕਰਨੀ, ਆਪਣੇ ਮੋਗਾ ਮੰਡੀ ਵਿੱਚ ਟਰੈਕਟਰਾਂ ਦੀ ਮੰਡੀ ਲੱਗਦੀ ਹੈ, ਮਤਲਬ ਕਿ ਬਹੁਤ ਜ਼ਿਆਦਾ ਟਰੈਕਟਰ ਇਹਨਾਂ ਕੋਲ ਹੁੰਦੇ ਆ, ਜਿੰਨਾ ਮਰਜ਼ੀ ਜਿਹੋ ਜਿਹਾ ਮਰਜ਼ੀ ਟਰੈਕਟਰ ਲਓ। ਅਤੇ ਕਿਸੇ ਦਿਨ ਉਹ ਵੀ ਵੀਡੀਓ ਬਣਾਵਾਂਗੇ ਆਪਾਂ ਟਰੈਕਟਰਾਂ ਦੀ ਵੀ, ਪਰ ਅੱਜ ਚਲੋ ਆਪਾਂ ਗੱਡੀਆਂ ਹੱਲ ਚੱਲੇ, ਆਪਣੀ ਗੱਡੀ ਵੇਚਣੀ ਹੈ ਅਤੇ ਤੁਹਾਨੂੰ ਮੈਂ ਦਿਖਾਉਣਾ ਉੱਥੇ ਪਹੁੰਚ ਕੇ। ਅਤੇ ਦੇਖੋ ਲੋਕ ਵਿਕਾਊ ਜਿਹੜੇ ਵੇਚਣੇ ਹੁੰਦੇ ਉਹ ਟਰੈਕਟਰ ਲਈ ਜਾਂਦੇ ਆ ਮੰਡੀ ਲਾਉਣ ਵਾਸਤੇ। ਅੱਗੇ ਦੇਖਦੇ ਪਏ ਜੇ ਇੱਥੋਂ ਲੁਧਿਆਣੇ ਵੀ ਚਲੇ ਜਾਂਦਾ, ਫਿਰੋਜ਼ਪੁਰ ਵੀ ਚਲੇ ਜਾਂਦਾ, ਬਰਨਾਲੇ ਵੀ ਮੁੜਦਾ, ਬੁੱਗੀਪੁਰ ਚੌਂਕ ਹੈ। ਬੁੱਗੀਪੁਰ ਚੌਂਕ ਵਿੱਚ ਟਰੈਕਟਰਾਂ ਦੀ ਮੰਡੀ ਬੜੀ ਤਕੜੀ ਲੱਗਦੀ, ਬਹੁਤ ਜ਼ਿਆਦਾ, ਸਭ ਤੋਂ ਮਸ਼ਹੂਰ ਆਪਣੇ ਟਰੈਕਟਰਾਂ ਦੀ ਮੰਡੀ ਇੱਥੇ ਹੀ ਹੈ ਬੁੱਗੀਪੁਰ ਚੌਂਕ 'ਚ। ਦੇਖੋ ਟਰੈਕਟਰ ਹੀ ਟਰੈਕਟਰ ਵਿਕਾਓ, ਹਰ ਪਾਸੇ ਟਰੈਕਟਰ ਹੀ ਟਰੈਕਟਰ, ਟਰੈਕਟਰ ਟਰਾਲੀਆਂ, ਜੇ ਲੋਕ ਵੈਸੇ ਆਉਂਦੇ ਪਏ ਲੈ ਕੇ, ਟਰੈਕਟਰ ਟਰਾਲੀਆਂ ਤੂੜੀ ਵਾਲੀਆਂ ਮਸ਼ੀਨਾਂ, ਲੋਕ ਦੋ ਦੋ ਚਾਰ, ਇੱਕ ਇੱਕ ਟਰੈਕਟਰ ਪਿੱਛੇ ਦੋ ਦੋ ਚਾਰ ਚਾਰ ਟਰੈਕਟਰ ਪਾ ਲੈਂਦੇ ਆ, ਉਹ ਵੇਖੋ ਉਹ ਖੜੇ। ਟਰੈਕਟਰ ਹੀ ਟਰੈਕਟਰ, ਬਹੁਤ ਜ਼ਿਆਦਾ, 855 ਫਾਰਮ ਟਰੱਕ, ਜਿੱਦਾਂ ਦਾ ਮਰਜ਼ੀ ਲੈ ਲਓ। ਇੱਦਾਂ ਦੇਖੋ ਹਾਲੇ ਆਪਾਂ ਥੋੜ੍ਹਾ ਜਿਹਾ ਨੇੜਿਓ ਮੁੜ ਕੇ ਹਾਂ,
ਸਾਰੇ ਟਰੈਕਟਰ ਨਹੀਂ ਤੁਹਾਨੂੰ ਦਿਖਾਏ ਬਹੁਤ ਜ਼ਿਆਦਾ ਆਉਂਦੇ ਆ ਜੀਪ ਵੀ ਅੱਜ ਆ ਗਈ ਹੈ ਵੇਚਣ ਵਾਸਤੇ ਕੈਂਟ ਨਾਈਸ ਵਨ ਬਹੁਤ ਸੋਹਣੀ ਬਣਾਈ ਪਾਸਿੰਗ ਵਾਲੀ ਨਾਲੇ ਐਕਸ ਯੂ ਵੀ WU8 ਬਲੈਰੋ ਵਾਧੂ ਗੱਡੀਆਂ ਹੀ ਗੱਡੀਆਂ ਹੋਈਆਂ ਪਈਆਂ ਜਿਹੜੀ ਮਰਜ਼ੀ ਲਓ ਜਿਹੜੀ ਚੰਗੀ ਲੱਗਦੀ ਲੋ ਆ ਕਰੂਜ਼ ਖੜੀ ਜੇ ਉਹ ਆਪਣੀ ਅਲਟੋ ਅੱਗੇ ਖੜੀ ਜੇ ਆਹ ਪੋਲੋ ਖੜੀ ਆ ਸਵਿਫਟ ਖੜੀ ਹੈ ਕਿਹੜੀ ਆਹ ਪੈਦ ਗੱਡੀ ਵਧੀਆ ਸਕਾਰਪੀਓ ਗੱਡੀ ਤੇ ਬਲੈਰੋ ਜੀ ਆਪਾਂ ਚੱਲੇ ਹਾਂ ਵਾਪਸ ਗਾਹਕ ਅੱਜ ਜਮਾ ਹੀ ਨਹੀਂ ਹੈਗਾ ਸੀ ਤੁਹਾਨੂੰ ਗੱਡੀਆਂ ਦਿਖਾ ਦੀਆਂ ਵਾਧੂ ਇੱਥੇ ਖੜੀਆਂ ਹੁੰਦੀਆਂ ਜਿਹੋ ਜਿਹੀ ਮਰਜ਼ੀ ਲਓ ਅਤੇ ਹੁਣ ਆਪਾਂ ਵਾਪਸ ਚੱਲੇ ਹਾਂ ਹੁਣ ਆਪਾਂ ਵਾਪਸ ਜਾਂਦੇ ਪਏ ਹਾਂ ਇਹ ਸੀ ਬਾਘਾ ਪੁਰਾਣਾ ਚੌਂਕ ਅਤੇ ਉੱਥੇ ਮੰਡੀ ਲੱਗਦੀ ਇੱਕ ਵੈਸੇ ਵਿੱਚ ਵੀ ਲੱਗਦੀ ਹੈ ਜਦੋਂ ਆਪਾਂ ਲਾਲ ਲਾਈਟ ਵਾਲੇ ਚੌਂਕ ਤੋਂ ਲੁਧਿਆਣੇ ਨੂੰ ਜਾਈਏ ਉੱਥੇ ਵੀ ਲੱਗਦੀ ਹੈ ਪਰ ਇੱਧਰ ਸਾਰੀਆਂ ਗੱਡੀਆਂ ਵੱਡੀਆਂ ਹੁੰਦੀਆਂ ਅਤੇ ਬੜਾ ਵਧੀਆ ਲੱਗਿਆ ਤੁਹਾਨੂੰ ਵੀ ਬਹੁਤ ਨੌਲੇਜ ਦਿੱਤੀ ਹੈ ਅਤੇ ਉੱਥੇ ਜਦੋਂ ਆਪਾਂ ਗੱਡੀ ਸੇਲ ਕਰਦੇ ਇਹਨਾਂ ਦਾ ਕਮਿਸ਼ਨ ਹੁੰਦਾ ਮਤਲਬ ਕਿ ਜਿਵੇਂ 2 ਲੱਖ ਦਾ 5,000 ਰੁਪਈਆ ਉਸ ਤੋਂ ਉੱਤੇ 1% ਹੋ ਜਾਂਦਾ ਮੈਂ 2-3 ਲੱਖ ਰੁਪਈਏ ਪਿੱਛੇ ਨਾ 5,000 ਲੈ ਹੀ ਲੈਣਾ ਜਿਵੇਂ 1-1.25 ਲੱਖ ਦੀ ਚੀਜ਼ 3-5,000 ਰੁਪਈਆ ਲੈ ਲੈਂਦੇ ਆ ਦੋਵਾਂ ਪਾਸਿਓਂ ਨਾਲ ਲੈਣਾ ਹੁੰਦਾ ਗੱਡੀ ਵੇਚਣ ਦਾ ਵੀ ਖਰੀਦ ਹੁੰਦਾ ਫਿਰ ਇਹਨਾਂ ਜ਼ਿੰਮੇਵਾਰੀ ਪੂਰੀ ਹੋ ਜਾਂਦੀ ਹੈ ਜਦੋਂ ਵੀ ਤੁਸੀਂ ਕੋਈ ਵੀ ਗੱਡੀ ਲੈਣੀ ਹੈ ਜਾਂ ਵੇਚਣੀ ਹੈ ਹਮੇਸ਼ਾ ਮੈਂ ਤਾਂ ਕਹਿੰਦਾ ਡੀਲਰ ਤੋਂ ਲਿਆ ਕਰੋ ਇੱਕ ਡੀਲਰ ਦੀ ਕਾਗਜ਼ਾਂ ਪੱਤਰਾਂ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਡੀਲਰ ਦੀ ਮਤਲਬ ਕਿ ਗੱਡੀ 'ਚ ਕੱਚ ਕੋਈ ਨਹੀਂ ਹੁੰਦਾ ਗੱਡੀ ਮਾੜੀ ਨਹੀਂ ਲੈਂਦਾ ਜਿਹੜਾ ਪੱਕਾ ਡੀਲਰ ਕੰਮ ਕਰਦਾ ਜਿਹਨੇ ਇੱਕ ਅੱਧੀ ਲਿਆ ਕੇ ਵੇਚਣੀ ਉਹਨੇ ਤਾਂ ਦੁੰਨਣੀ ਆ ਲਿਆ ਕੇ ਉਹਨੇ ਤਾਂ ਗਰੀਬ ਮਰਕਾਰ ਹੀ ਦੇਣੀ ਹੈ ਮੈਂ ਤਾਂ ਕਹਿੰਦਾ ਜਦੋਂ ਵੀ ਲਓ ਕਾਗਜ਼ਾਂ ਪੱਤਰਾਂ ਦੀ ਓਕੇ ਡੀਲਰ ਦੀ ਗੱਡੀ ਓਕੇ ਹੁੰਦੀ ਜ਼ਿੰਮੇਵਾਰੀ ਵੀ ਹੁੰਦੀ ਪੂਰੀ ਹੁੰਦੀ ਹੈ ਅਤੇ ਤੁਸੀਂ ਜਦੋਂ ਵੀ ਲੈਣੀ ਅਤੇ ਉਹ ਦੂਜੀ ਲਓ ਡੀਲਰਾਂ ਤੋਂ ਜਦੋਂ ਵੀ ਗੱਡੀ ਲੈਣੀ ਹੈ ਕਮਿਸ਼ਨ ਕੁਝ ਵੀ ਨਹੀਂ 2-3 ਹਜ਼ਾਰ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਆਪਾਂ ਕਹਿ ਦਈਏ ਕਿ ਥੋੜ੍ਹੀ ਤਸੱਲੀ ਹੋ ਜਾਂਦੀ ਕਿ ਵਾਕਿਆ ਯਾਰ ਕਿਸੇ ਨੇ ਦਵਾਈ ਹੈ ਉਹਨੇ ਕਮਿਸ਼ਨ ਲਿਆ ਕਾਗਜ਼ਾਂ ਪੱਤਰਾਂ ਦੀ ਓਕੇ ਆ ਕਮਿਸ਼ਨ ਤੋਂ ਨਾ ਭੱਜਿਆ ਕਰੋ ਉਹ ਨਹੀਂ ਵੀ ਸੌਦੇ ਕਰਵਾਉਂਦੇ ਨੇ ਕਈ ਰਗਾਹ ਕਰਦਾ ਹੈ ਜਾਂ ਜਿਉਂ ਹੈ ਪਰ ਤੁਸੀਂ ਹਮੇਸ਼ਾ ਮੇਰੇ ਹਿਸਾਬ ਨਾਲ ਗੱਡੀ ਡੀਲਰ ਤੋਂ ਲਿਆ ਕਰੋ ਇੱਕ ਉਹ ਵੇਖ ਲੈਂਦਾ ਲੱਗੀ ਵੱਜੀ ਵੇਖ ਲੈਂਦਾ ਮੈਂ ਕਈ ਵਾਰ ਵੇਖਿਆ ਬੜੇ ਧੋਖੇ ਹੁੰਦੇ ਆ ਗੱਡੀਆਂ ਐਕਸੀਡੈਂਟ ਬਾਅਦ 'ਚ ਵੇਖਦੀਆਂ ਨਹੀਂ 2-2 ਲੱਖ ਘਾਟਾ ਪਾ ਜਾਂਦੀਆਂ ਕਦੇ ਵੀ ਜਦੋਂ ਵੀ ਕਾਰ ਲੈਣੀ ਡੀਲਰ ਨੂੰ ਵਿੱਚ ਪਾਓ ਡੀਲਰ ਵੀ ਚੰਗਾ ਹੋਵੇ ਕਿ ਇਹ ਨਹੀਂ ਕਿ ਇੱਕ ਅੱਧਾ ਲੈਣ ਵਾਲਾ ਹੋਵੇ ਬਾਅਦ 'ਚ ਮੁੱਕਰਨ ਵਾਲਾ ਹੋਵੇ ਕਿ ਚੰਗਾ ਵਧੀਆ ਬੰਦਾ ਹੋਵੇ ਅਤੇ ਹੁਣ ਜਿਵੇਂ ਤੁਹਾਨੂੰ ਜੇ ਮੇਰੀਆਂ ਗੱਲਾਂ ਵਧੀਆ ਲੱਗੀਆਂ ਤੁਹਾਨੂੰ ਬਲੌਗ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਬਸਕ੍ਰਾਈਬਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਰਿਸਪੋਂਸ ਮਿਲੇ ਤਾਂ ਤੁਹਾਨੂੰ ਹੋਰ ਵੀਡੀਓ ਪਾਵਾਂ ਮੈਂ ਅਤੇ ਚਲੋ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ ਧੰਨਵਾਦ।